ਕਿਸਾਨ ਭਰਾਵੋ, ਅੱਜ ਦੇ ਇਸ ਵੀਡੀਓ ਵਿੱਚ ਸਟ੍ਰਿਪ ਸੀਡਰ ਨੂੰ ਪੂਸਾ 44 ਲਾਣ ਦੇ ਵਿੱਚ ਚਲਾਉਣ ਜਾ ਰਹੇ ਹਾਂ। ਦੋਸਤਾਂ ਦੀ ਫਰਮਾਇਸ਼ ਸੀ ਕਿ ਪੂਸਾ 44 ਚਲਾ ਕੇ ਦਿਖਾਓ ਇਹ ਮਸ਼ੀਨ ਨੂੰ। ਤਾਂ ਜਿਹੜੇ ਕਿਸਾਨ ਵੀਰ ਜਿਨ੍ਹਾਂ ਨੇ ਇਹ ਨਹੀਂ ਦੇਖੀ ਜਾਂ ਇਸ ਮਸ਼ੀਨ ਬਾਰੇ ਨਹੀਂ ਜਾਣਦੇ, ਉਹ ਮੈਂ ਤੁਹਾਨੂੰ ਦੱਸਦੇ ਹਾਂ ਵੀ ਇਹ ਹੈਪੀ ਸੀਡਰ ਅਤੇ ਸੁਪਰ ਸੀਡਰ ਦੇ ਵਿਚਾਲੇ ਦੀ ਮਸ਼ੀਨ ਹੈ। ਕਿਉਂਕਿ ਹੈਪੀ ਸੀਡਰ ਬਿਨਾਂ ਬਹਾਈ ਦੀ ਮਸ਼ੀਨ ਹੈ, ਇਹ ਜਿਹੜੀ ਮਸ਼ੀਨ ਹੈ ਜਿਹੜੀ ਸੁਪਰ ਸੀਡਰ ਹੈ ਉਹ ਪੂਰੀ ਬਹਾਈ ਦੀ ਮਸ਼ੀਨ ਹੈ। ਤਾਂ ਇਹ ਥੋੜ੍ਹੀ ਜਿਹੀ ਬਹਾਈ ਕਰਦੀ ਹੈ, ਜਿੱਥੇ ਅਸੀਂ ਬੀਜ ਅਤੇ ਖਾਦ ਸੁੱਟਣਾ ਉਨੀ ਜਿਹੜੀ ਪੱਟੀ ਦੇ ਵਿੱਚ ਇਹ ਮਸ਼ੀਨ ਬਹਾਈ ਕਰਦੀ ਹੈ। ਅਤੇ ਬਾਕੀ ਜਿਹੜਾ ਖੇਤ ਹੈਗਾ ਜਿਵੇਂ ਹੈਪੀ ਸੀਡਰ 'ਚ ਹੁੰਦਾ ਉਵੇਂ ਛੱਡ ਦਿੰਦੀ ਹੈ। ਅਤੇ ਬਹੁਤ ਹੀ ਜਿਹੜਾ ਵਧੀਆ ਸਿਸਟਮ ਹੈ ਇਹਦੇ ਵਿੱਚ, ਕੋਈ ਇਹਦੇ ਵਿੱਚ ਬੀਜ ਰੁਕਣ ਵਾਲੀ ਕੋਈ ਸਮੱਸਿਆ ਨਹੀਂ ਹੈਗੀ, ਅਤੇ ਕੋਈ ਇਹਦੇ ਵਿੱਚ ਜਿਹੜਾ ਕਹਿ ਲਓ ਵੀ ਪਰਾਲੀ ਫੀੜੀ ਫਸਣ ਦੀ ਜਿਹੜੀ ਸਮੱਸਿਆ ਹੈ ਉਹ ਨਹੀਂ ਹੈ। ਹਾਂ, ਤੁਸੀਂ ਦੇਖ ਸਕਦੇ ਹੋ ਵੀ ਇਸ ਖਾਲੀ ਦੇ ਵਿੱਚ ਪਹਿਲਾਂ ਵਾਈ ਹੁੰਦੀ ਹੈ, ਫਿਰ ਉਸ ਤੋਂ ਬਾਅਦ ਜਿਹੜੀ ਹੈਗਾ ਬੀਜ ਪੈ ਜਾਂਦਾ। ਅਤੇ ਇਹਦੇ ਮਗਰ ਹੀ ਇੱਕ ਰੂਲਾ ਲੱਗਿਆ ਹੋਇਆ ਹੈ ਜਿਹੜਾ ਕਿ ਮਿੱਟੀ ਨੂੰ ਦੇ ਨਾਲ ਬੀਜ ਨੂੰ ਦੱਬ ਦਿੰਦਾ। ਆਹ ਤੁਸੀਂ ਦੇਖ ਸਕਦੇ ਹੋ ਜਿਹੜੇ ਬਲੇਡ ਨੇ, ਐੱਲ ਬਲੇਡ ਜਿਹੜੇ ਰੋਟਾਵੇਟਰ ਦੇ ਹੁੰਦੇ ਆ, ਉਹਨਾਂ ਨੂੰ ਵੱਢ ਕੇ ਇਹ ਬਲੇਡ ਤਿਆਰ ਕੀਤੇ ਗਏ ਨੇ, ਜੋ ਕਿ ਸਿਰਫ 3 ਇੰਚ ਜਿਹੜੀ ਮਿੱਟੀ ਹੈ ਉਹ ਪੱਟਦੇ ਨੇ ਖਾਲੀ ਦੇ ਸਾਹਮਣੇ। ਅਤੇ ਉਸ ਖਾਲੀ ਦੇ ਵਿੱਚ ਮਗਰ ਤਵੇ ਜਿਹੜੇ ਹੈਗੇ ਨੇ ਉਹ ਬੀਜ ਸਿੱਟੀ ਜਾਂਦੇ ਨੇ, ਉੱਪਰੋਂ ਹੀ ਬੀਜ ਸਿੱਟਿਆ ਜਾਂਦਾ। ਕੋਈ ਇਹਦੇ ਵਿੱਚ ਇਹੋ ਜਿਹਾ ਸਿਸਟਮ ਨਹੀਂ ਹੈ ਜਿਸ ਦੇ ਵਿੱਚ ਜਿਹੜੀ ਪਰਾਲੀ ਹੈ ਉਹ ਫਸੇ। ਅਤੇ ਬਹੁਤ ਜਿਹੜੇ ਸੌਖੀਆਂ ਅਤੇ ਸਹਿਜੀਆਂ ਇਹਦੇ ਨਾਲ ਜਿਹੜੀ ਬਿਜਾਈ ਹੈ ਉਹ ਕਣਕ ਦੀ ਸੰਭਵ ਹੈ। ਕਿਸਾਨ ਭਰਾਵੋ, ਸੁਪਰ ਸੀਡਰ ਤੁਸੀਂ ਦੇਖ ਸਕਦੇ ਹੋ ਵੀ ਨਾ ਜਾਨ ਕੱਢ ਦਿੰਦਾ ਟਰੈਕਟਰ ਦੀ। 60 horsepower ਟਰੈਕਟਰ ਅਤੇ 1.5 ਕਿਲੋਮੀਟਰ ਦੀ ਸਪੀਡ ਦੇ ਉੱਤੇ ਜਦੋਂ ਉਹ ਚੱਲਦਾ ਤਾਂ ਜਿਹੜੀ ਹੈਗੀ ਹੈ ਸਫਾਈ ਖੇਤ ਦੇ ਵਿੱਚ ਥੋੜ੍ਹੀ ਬਹੁਤ ਆਉਂਦੀ ਹੈ, ਪਰ 2 ਤੋਂ 2.5 ਘੰਟੇ ਜਿਹੜਾ ਹੈਗਾ ਉਹ ਕਿੱਲੇ ਦੀ ਬਿਜਾਈ ਨੂੰ ਲੈ ਲੈਂਦਾ। ਅਤੇ ਇਸ ਤੋਂ ਉਲਟ ਇਹ ਜਿਹੜੀ ਮਸ਼ੀਨ ਹੈ ਜਿੱਥੇ ਸਾਨੂੰ ਵਹਾਈ ਚਾਹੀਦੀ ਹੈ ਉੱਥੇ ਵਹਾਈ ਕਰ ਦਿੰਦੀ ਹੈ, ਅਤੇ ਜਿਹੜਾ ਖਾਲੀਆਂ ਦੇ ਵਿਚਾਲ ਦੀ ਜਿਹੜੀ ਜਗ੍ਹਾ ਉੱਥੇ ਬਿਲਕੁਲ ਵਹਾਈ ਨਹੀਂ ਕਰਦੀ, ਤਾਂ ਜੋ ਕੱਖ ਕੰਡਾ ਵੀ ਘੱਟ ਹੁੰਦਾ। ਜਿੱਥੇ ਸਾਨੂੰ ਵਹਾਈ ਚਾਹੀਦੀ ਹੈ ਉੱਥੇ ਵਹਾਈ ਹੋ ਜਾਂਦੀ ਹੈ। ਇਹਦੇ ਨਾਲ ਕਹਿੰਦੇ ਵੀ ਨਾਲੇ ਪੁੰਨ ਨਾਲੇ ਫਲੀਆਂ ਵਾਲਾ ਜਿਹੜੀ ਕਹਾਵਤ ਨੂੰ ਸਿੱਧ ਕਰਦੀ ਹੈ। ਅਤੇ ਬਹੁਤ ਹੀ ਜਿਹੜੀ ਸੌਖੇ ਤਰੀਕੇ ਨਾਲ ਇਹ ਮਸ਼ੀਨ ਤੁਸੀਂ ਚੱਲਦੀ ਵੇਖ ਸਕਦੇ ਹੋ। ਅਤੇ ਸਟ੍ਰਿਪ ਸੀਡਰ ਇਹਦਾ ਨਾਂ ਹੈ, ਕਿਉਂਕਿ ਇਹ ਇੱਕੋ ਹੀ ਜਿੱਥੇ ਬੀਜ ਪੈਣਾ ਉੱਥੇ ਹੀ ਜਿਹੜੀ ਖਾਲੀ ਪੁੱਟਦੀ ਹੈ। ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ।